ਪ੍ਰੋਗਰਾਮ ਵਿੱਚ ਬਾਬੂ ਰਜਵ ਅਲੀ ਜੀ ਸਾਹੋਕਿਆਂ ਵਾਲੇ ਅਤੇ ਉਹਨਾਂ ਦੇ ਸ਼ਾਗਿਰਦ ਸੂਬੇਦਾਰ ਹੰਸ ਸਿੰਘ ਬਰਾੜ ਮਾਣੀਖੇੜੇ ਵਾਲਿਆਂ ਦੀ ਕਲਮ ਤੋਂ ਸੱਭਿਆਚਾਰਕ ਅਤੇ ਹਾਸ ਰਸ ਕਵਿਤਾਵਾਂ ਲੈ ਕੇ ਹਾਜ਼ਰ ਹੋਏ ਹਾਂ। ਸਭ ਤੋਂ ਪਹਿਲਾਂ ਫਤਿਹ ਅਰਜ ਕਰੀਏ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬੀਆਂ ਦੀ ਟੌਰ ਦਾ ਸਾਰਾ ਸੰਸਾਰ ਲੋਹਾ ਮੰਨਦਾ, ਕਿਉਂਕਿ ਜਿੱਥੇ ਸਾਡੇ ਵੱਡ ਵਡੇਰਿਆਂ ਨੇ ਮਿੱਟੀ ਨਾਲ ਮਿੱਟੀ ਹੋ ਕੇ ਪੰਜਾਬ ਵਿੱਚ ਹਰੀ ਕ੍ਰਾਂਤੀ ਲਿਆਂਦੀ, ਉੱਥੇ ਆਪਣੇ ਸਾਦਗੀ ਭਰੇ ਲਿਬਾਸ, ਹੱਕ ਸੱਚ ਦੀ ਕਮਾਈ, ਨਿਮਰਤਾ, ਅਣਖ ਅਤੇ ਸਭ ਦੀ ਆਉ ਭਗਤ ਵਰਗੇ ਨੇਕ ਗੁਣਾਂ ਨਾਲ ਸਾਰੇ ਸੰਸਾਰ ਵਿੱਚ ਪੰਜਾਬੀਆਂ ਦੀ ਟੌਰ ਦੇ ਝੰਡੇ ਬੁਲੰਦ ਕਰ ਦਿੱਤੇ। ਪਰੰਤੂ ਅੱਜ ਦੇ ਨੌਜਵਾਨਾਂ ਵੱਲ ਨਿਗਾਹ ਮਾਰੀਏ ਤਾਂ ਚਿੰਤਾ ਹੁੰਦੀ ਹੈ ਬਈ ਸਾਡੇ ਪੰਜਾਬੀਆਂ ਦੀ ਟੌਰ ਵਾਲੀ ਬੰਦ ਮੁੱਠੀ ਇਹ ਨੌਜਵਾਨ ਖੋਲ ਕੇ ਛੱਡਣਗੇ। ਪਹਿਲਾਂ ਪੰਜਾਬੀਆਂ ਦੇ ਨਾਂ ਹੁੰਦੇ ਸੀ ਮਹਿੰਦਰ ਸਿਉਂ, ਪਜਾਗਰ ਸਿਉਂ, ਕਰਤਾਰ ਸਿਉਂ ਤੇ ਪੁੰਡਾ ਸਿਉਂ, ਪਰ ਅੱਜ ਦੇ ਨਾਵਾਂ ਵੱਲ ਵੇਖੋ, ਸੋਨੂ ਮੋਨੂ, ਸ਼ੈਟੀ ਬੈਟੀ, ਜਿੰਮੀ ਟੋਨੀ, ਰਿੰਪਾ ਡਿੰਪਾ, ਪਤਾ ਨਹੀਂ ਲੱਗਦਾ ਮਾਂ ਪੁੱਤ ਨੂੰ ਆਵਾਜ਼ਾਂ ਮਾਰਦੀ ਹੈ ਜਾਂ ਕਿਸੇ ਜਾਨਵਰ ਨੂੰ। ਅੱਜ ਦਾ ਨੌਜਵਾਨ ਬਾਪ ਦਾਦਿਆਂ ਵਾਲੀ ਮਿਹਨਤ ਕਰਨ ਦੀ ਰੀਤ ਭੁਲਾ ਕੇ ਕਲੀਨ ਸ਼ੇਵ ਹੋਇਆ, ਚਿੱਟੇ ਕੱਪੜੇ, ਹੱਥ 'ਚ ਮੋਬਾਈਲ, ਹੀਰੋ ਹੋਂਡੇ ਤੇ ਸਵਾਰ ਹੋਇਆ ਹਰ ਸਮੇਂ ਮੇਲੀ ਬਣਿਆ ਫਿਰਦਾ। ਆਪਣੀ ਹੱਥੀ ਕੰਮ ਕਰਨ ਦੀ ਆਦਤ ਛੱਡ ਕੇ ਘਰ ਦੇ ਕੰਮ ਪ੍ਰਵਾਸੀ ਮਜ਼ਦੂਰਾਂ ਨੂੰ ਸੰਭਾਲ ਦਿੱਤੇ। ਪਰ ਪੰਜਾਬੀ ਗੱਭਰੂਓ, ਕਿਤੇ ਅੰਗਰੇਜ਼ਾਂ ਵਾਂਗ ਅੱਗ ਨੂੰ ਆਈ ਘਰ ਦੀ ਮਾਲਕਣ ਬਣ ਗਈ ਵਾਲੀ ਗੱਲ ਨਾ ਹੋਵੇ ਤੇ ਪੰਜਾਬ ਤੇ ਪ੍ਰਵਾਸੀ ਭਾਰੂ ਨਾ ਹੋ ਜਾਣ। ਇੱਕ ਮਿਹਨਤੀ ਪੰਜਾਬਣ ਦਾਦੀ ਚਵਾਰੇ ਵਿੱਚ ਸੁੱਤੇ ਪਏ ਆਪਣੇ ਆਲਸੀ ਤੇ ਨਸ਼ਈ ਪੋਤਰਿਆਂ ਨੂੰ ਸਖਤ ਮਿਹਨਤ ਕਰਨ ਲਈ ਜਿਵੇਂ ਆਵਾਜ਼ਾਂ ਮਾਰ ਰਹੀ ਹੈ, ਲਾਲਬਾਈ ਵਾਲੇ ਕਵੀਸ਼ਰੀ ਜਥੇ ਵੱਲੋਂ 72 ਕਲਾ ਤਰਜ ਦੇ ਵਿੱਚ ਇਉਂ ਬੇਨਤੀ ਕੀਤੀ ਜਾ ਰਹੀ ਹੈ। 8 ਘੰਟੇ ਕੁੱਲ ਕੰਮ ਕਰੋ, ਕਰਦੇ ਜਿਉਂ ਮਜ਼ਦੂਰ, ਕੰਮ ਕਰ ਦੂਜੇ ਕੰਟਰੀ, ਹੋ ਗਏ ਬੜੇ ਮਸ਼ਹੂਰ। ਚਾਹ ਪੀ ਕੇ ਸੌ ਗਏ ਵੇ, ਜਿੰਮੀ ਤੂੰ ਨਿਰੰਪਿਆ ਬਿੰਨੀ, ਸ਼ੈਟੀ ਡੈਂਪਿਆ ਐਟਲੇ, ਸੋਨੂ ਜੈਟਲੇ, ਮੋਨੂ ਨੀਂਦ ਨੇ ਦਬਲੇ, ਨਵਿਓਂ ਕੁੰਭ ਕਰਨੋ ਰਹੇ ਮਾਰ ਕਰਾੜੇ ਵੇ, ਗੂੰਜ ਦੇ ਕਮਰੇ ਕਿਵੇਂ ਕੰਮ ਸੰਵਰੇ, ਵੋਟੀਆਂ ਕੂੰਜਾਂ ਹਟ ਗਈਆਂ ਡਰਨੋ, ਓਵਰ ਕਰੀ ਦਲਿੱਦਰ ਗਏ, ਸੁਸਤੀਆਂ ਚੜੀਆਂ ਔਖੀਆਂ, ਘੜੀਆਂ ਵਟਣ ਗਈਆਂ ਨੜੀਆਂ, ਡੀ ਮੁਖੜੀਆਂ ਕਹੇ ਪਰ ਦਾਦੀ ਲਵੋ ਮਨ ਕਹਿਣਾ, ਤੁਸੀਂ ਛੱਡ ਕੇ ਸਿਆਉਣੇ ਹੋਵੇ ਹੱਥੀ ਕੰਮ ਕਰਨਾ ਨਹੀਂ, ਇੰਜ ਸਰਨਾ ਮਿਚੀ ਮੁੱਠ ਖੁੱਲ ਜੂ ਟੋਰ ਨਹੀਂ ਰਹਿਣਾ, ਉਹ ਸੀਰੀ ਆਏ ਕਰਾਂ ਤੋਂ ਨਹੀਂ, ਪਸ਼ੂ ਪੌਣ ਖੋਰੂ ਕਿਵੇਂ ਕੰਮ ਸੌਰੂ ਨਹੀਂ, ਇੱਕ ਟਿਕਲੀ ਧਾਰਨੀ ਨਿਕਲੀ ਰੰਬਣ ਤੇ ਰਿੰਗਣ ਕਿਲਿਆਂ ਤੇ ਖੜੀਆਂ, ਦੁੱਧ ਸੁੱਕ ਗਏ ਲਵੇਰੇ ਵੇ, ਲੰਗੇ ਡੰਗ ਪੈ ਗਏ ਅੱਧੇ, ਤਿਓ ਰਹਿ ਗਏ ਅੱਗੇ ਪਰ ਗੱਡ ਕੇ ਚਵਾਵਣ ਧੜੀਆਂ, ਵਿੜਿਆ ਗੱਡ ਬਣ ਤੇ ਵੇ, ਬਚਾ ਇਸ ਘਰ ਦਾ ਥਕੋਲਾ ਜਰਦਾ ਨਹੀਂ, ਮੈਂ ਕਮਲੀ ਗਏ ਬਣ ਅਮਲੀ ਫੀਮ ਕਰ ਦੇ ਜੇਰਾ ਮੂੰਹ ਟੁੱਟ ਪੈਣਾ, ਤੁਸੀਂ ਛੱਡ ਕੇ ਸਿਆਉਣੇ ਹੋਵੇ ਹੱਥੀ ਕੰਮ ਕਰਨਾ ਨਹੀਂ, ਇੰਜ ਸਰਨਾ ਮਿਚੀ ਮੁੱਠ ਖੁੱਲ ਜੂ ਟੋਰ ਨਹੀਂ ਰਹਿਣਾ, ਕਰ ਨਵੀਆਂ ਖਰੀਦ ਲਈਆਂ ਵੱਡੇ ਕਰ ਖਰਚੇ, ਬੈਂਕ ਦੇ ਪਰਚੇ ਡਿੱਗਣ ਵਿੱਚ ਦਰ ਦੇ ਕਿਸ਼ਤ ਨਹੀਂ ਭਰਦੇ, ਮੈਨੇਜਰ ਆ ਕੇ ਮਾਰਦਾ ਕੁਰਕੀ, ਕੱਲ ਆਇਆ ਤਸੀਲੋ ਸੀ ਕਲਿਆ ਇੱਕ ਪਿਆਦਾ ਜੋੜ, ਹੱਥ ਆਦਾ ਬੇਬੇ ਤੁਹਾਡੇ ਆ ਗਈ ਖੇਤ ਦੀ ਕੁਰਕੀ, ਮੈਂ ਥੱਕ ਗਈ ਨਜੜੇ ਹੋਵੇ ਤੁਹਾਨੂੰ ਸਮਝ ਆਉਂਦੀ, ਸ਼ਰਮ ਨਹੀਂ ਆਉਂਦੀ ਪਿੰਡਾਂ ਦਾ ਚਲਾਮੀ ਹੋਊ ਬਦਨਾਮੀ, ਇੱਜ਼ਤ ਵਾਲਾ ਕਿੰਗਰਾ ਮਹਿਲ ਦਾ ਟੈਣਾ,
ਤੁਸੀਂ ਛੱਡ ਕੇ ਸਿਉਣੇ ਆਵੇ ਹੱਥੀ ਕੰਮ ਕਰਨਾ ਨਹੀਂ ਇੰਜ ਸਰਨਾ ਵਿੱਚ ਮੁੱਠ ਖੁੱਲ ਜੂ ਟੋਰ ਨਹੀਂ ਰਹਿਣਾ ਆ ਕਰ ਵੱਡੇ ਸਹੇੜ ਲਏ ਖਰਚ ਕਰ ਬਾਲਾ ਕਰਿਆ ਵਿਆ ਆਲਾ ਸੌ ਸੌ ਤੋਲੇ ਗਹਿਣੇ ਧੀਆਂ ਗਲ ਪੈਣੇ ਲੈ ਗਏ ਤੁਹਾਨੂੰ ਲੁੱਟ ਕੇ ਤੁਸਾਂ ਤੋਂ ਤਗੜੇ ਹੋਰ ਤਗੜੇ ਗਏ ਹੋ ਤੁਹਾਡਾ ਘਰ ਪਤਤਾ ਕਰਜ ਨਾਲ ਅਟਤਾ ਤਾਬ ਨੀ ਆਉਣੇ ਕੁੜਮ ਦੇ ਰਗੜੇ ਕਰ ਲੱਭਦੇ ਬਰਾਬਰ ਦਾ ਫੇਰ ਕਿਉਂ ਉੱਥੇ ਵਧੇ ਅਨੰਤ ਤੱਕ ਨਿਭਦੇ ਅੰਗਾ ਸਕ ਨਾਲ ਪੈਂਦਾ ਨਾ ਹਾਲ ਮੰਦੇ ਦਾ ਦੁੱਖ ਸਹਿਣਾ ਤੁਸੀਂ ਛੱਡ ਕੇ ਸਿਉਣੇ ਆਵੇ ਹੱਥੀ ਕੰਮ ਕਰਨਾ ਨਹੀਂ ਇੰਜ ਸਰਨਾ ਵਿੱਚ ਮੁੱਠ ਖੁੱਲ ਜੂ ਟੋਰ ਨਹੀਂ ਰਹਿਣਾ ਕੀ ਕੱਢ ਲਿਆ ਮੈਂਬਰੀ ਚੋ ਮਿਲਿਆ ਕੀ ਜਿੱਤ ਕੇ ਖਰਚ ਹੋਏ ਵਿੱਤ ਕੇ ਕੀਤੀਆਂ ਮਿਹਨਤਾਂ ਕਈ ਕਈ ਦਿਨ ਤਾਂ ਜਿੱਤੇ ਤੋਂ ਬਚ ਗਿਆ ਇੱਜ਼ਤ ਵਾਲਾ ਟੋਰਾ ਫਿਰ ਮਿਲੀਆਂ ਗਰਾਂਟਾਂ ਜੋ ਖਰਚ ਨਹੀਂ ਕਰੀਆਂ ਬਿੱਲਾਂ ਵਿੱਚ ਭਰੀਆਂ ਕੱਲਾ ਹੀ ਆਗੂ ਖਾ ਗਿਆ ਕੌਰਾ ਬੇਲੋੜੇ ਖਰਚਿਆਂ ਨੇ ਤੁਸੀਂ ਪੁੱਤ ਪੱਟ ਤੇ ਪਈ ਐ ਵੱਟ ਤੇ ਵਿਕੂਗੀ ਪੈਲੀ ਲੈਣਗੇ ਰੈਲੀ ਐਵੇਂ ਥੋੜੇ ਸਿਰ ਤੋਂ ਕਰਜ ਨਹੀਂ ਲੈਣਾ ਤੁਸੀਂ ਛੱਡ ਕੇ ਸਿਉਣੇ ਆਵੇ ਹੱਥੀ ਕੰਮ ਕਰਨਾ ਨਹੀਂ ਇੰਜ ਸਰਨਾ ਵਿੱਚ ਮੁੱਠ ਖੁੱਲ ਜੂ ਟੋਰ ਨਹੀਂ ਰਹਿਣਾ ਬਈ ਚਿੱਟੇ ਕੁੜਤੇ ਪਜਾਮੇ ਪਾ ਕੇ ਸਕਟਵਾ ਕੇ ਫੇਸ ਮਨਵਾ ਕੇ ਬਣੇ ਫਿਰੋਂ ਲਾਟ ਹੇਠ ਬੰਬੂ ਕਾਟ ਹੀਰੋ ਹੋਂਡੇ ਬਾਜ ਖੇਤ ਨੀ ਜਾਂਦੇ ਟਿਊਬਵੈਲ ਦੇ ਕਮਰੇ ਮੇ ਬੈਠ ਜੋ ਜਾ ਕੇ ਸ਼ਹਿਰੋਂ ਮਗਵਾ ਕੇ ਸਾਬ ਤੇ ਮੁਰਗੇ ਪੈਗ ਪੀ ਖਾਂਦੇ ਕੰਨੀ ਮੁੰਦਰਾਂ ਪਾ ਲਈਆਂ ਵੇ ਹੱਥਾਂ ਵਿੱਚ ਫੂਣ ਬਿੰਦੇ ਚਟਕੂਣ ਕੰਨਾਂ ਨਾਲ ਲਾ ਕੇ ਚਾਂਬੜਾਂ ਪਾ ਕੇ ਬੋਲਦੀਆਂ ਸੁਣੀਆਂ ਤੋਤੇ ਸੰਗ ਮੈਣਾ ਤੁਸੀਂ ਛੱਡ ਕੇ ਸਿਉਣੇ ਆਵੇ ਹੱਥੀ ਕੰਮ ਕਰਨਾ ਨਹੀਂ ਇੰਜ ਸਰਨਾ ਵਿੱਚ ਮੁੱਠ ਖੁੱਲ ਜੂ ਟੋਰ ਨਹੀਂ ਰਹਿਣਾ ਬਈ ਸਾਰਾ ਪੱਟਿਆ ਪੰਜਾਬ ਗਿਆ ਮੁੰਡੇ ਕੰਮ ਛੱਡ ਗਏ ਪਈਏ ਪੈਰ ਗੱਡ ਗਏ ਅੱਗੇ ਕੱਚ ਸਨ ਗਏ ਸ਼ਹਿਰਾਂ ਵਿੱਚ ਬਣ ਗਏ ਮਹੱਲੇ ਇਨਕੇ ਅੱਗੇ ਫਸਲੀ ਬਟੇਰੇ ਸੀ ਆਉਂਦੇ ਰੁੱਤ ਕੰਮ ਦੀ ਜਾਣ ਮੁੜ ਦਮ ਦੀ ਇਕੱਠੇ ਕਰ ਪੈਸੇ ਬੰਨਣ ਲੜ ਗਿਣ ਕੇ ਟੱਬਰਾਂ ਸਮੇਤ ਗਏ ਸਣੇ ਪਿਓ ਮਾਂ ਦੇ ਨਹੀਂ ਹੁਣ ਜਾਂਦੇ ਦੇਸ਼ ਨੂੰ ਮੁੜ ਕੇ ਰਹਿਣ ਲੱਗੇ ਜੁੜ ਕੇ ਬਣ ਗਈਆਂ ਵੋਟਾਂ ਮੰਨਣ ਹੁਣ ਪੈਣਾ ਤੁਸੀਂ ਛੱਡ ਕੇ ਸਿਉਣੇ ਆਵੇ ਹੱਥੀ ਕੰਮ ਕਰਨਾ ਹੀ ਇੰਜ ਸਰਨਾ ਵਿੱਚ ਮੁੱਠ ਖੁੱਲ ਜੂ ਟੋਰ ਨਹੀਂ ਰਹਿਣਾ ਬਈ ਅੱਜ ਕੁਝ ਨੀ ਵਿਗੜਿਆ ਬੇਰ ਜੇ ਡੁੱਲ ਗਏ ਰਸਤੇ ਉਹ ਭੁੱਲ ਗਏ ਆਜੋ ਘਰ ਮੁੜ ਕੇ ਵੀਰ ਸਭ ਜੁੜ ਕੇ ਕਮੀ ਹੱਥ ਪਾ ਲੋ ਬਦਲ ਦਿਓ ਨਕਸ਼ਾ ਕਰੋ ਗੈਰ ਦਲਿੱਦਰ ਦਿਓ ਹੋ ਜੋ ਹੁਸ਼ਿਆਰ ਕਰੂ ਕਰਤਾਰ ਬਰਕਤਾਂ ਪਾ ਕੇ ਤੁਸਾਂ ਦੀ ਰਖਸ਼ਾ ਵੰਡ ਪਾ ਲੋ ਕਮਾ ਦੀ ਵੇ ਘਰੇ ਤੇ ਬਾਹਰ ਬਣੋ ਸਰਦਾਰ ਹੱਥੀ ਕੰਮ ਕਰਕੇ ਪਾੜ ਦਿਓ ਵਰ ਕੇ ਹੰਸ ਦੇ ਆਖੇ ਬਦਲ ਦਿਓ ਲੈਣਾ ਤੁਸੀਂ ਛੱਡ ਕੇ ਸਿਆਉਣੇ ਹੋਵੇ ਹੱਥੀ ਕੰਮ ਕਰਨਾ ਨਹੀਂ ਇੰਜ ਸਰਨਾ ਵਿੱਚ ਮੁੱਠ ਖੁੱਲ ਜੂ।